ਅੰਮ੍ਰਿਤਸਰ ਵਿਖੇ ਟੋਰਸ ਅਕੈਡਮੀ ਢਵਾ ਰੋਡ ਵਿਖੇ 2 ਦਿਨਾਂ ਤੋਂ ਲਗਾਤਾਰ ਮੈਚ ਕਰਵਾਏ ਜਾ ਰਹੇ ਹਨ, ਜੋ ਕਿ ਕ੍ਰਿਕਟ ਅਕੈਡਮੀ ਦੇ ਪ੍ਰਮੁੱਖ ਕੇਸ਼ਵ ਮਲਹੋਤਰਾ ਜੀ ਦੀ ਅਗਵਾਈ ਹੇਠ ਹੋਏ। ਇਸ ਵਿੱਚ 2 ਅਕੈਡਮੀਆਂ ਦੇ ਦੌਰਾਨ 2-3 ਮੁਕਾਬਲੇ ਹੋਏ, ਜੋ ਕਿ 12 ਸਾਲ ਤੋਂ 14 ਸਾਲ ਦੇ ਬੱਚਿਆਂ ਦੇ ਖਿਡਾਰੀਆਂ ਦੇ ਵਿਚਕਾਰ ਹੋਏ, ਜਿੱਥੋਂ ਕਿ ਅਜਨਾਲਾ ਦੀ GRD ਅਕੈਡਮੀ ਦੇ ਬੱਚੇ 3 ਮੈਚ ਹੋਏ, ਜਿਹਦੇ ਵਿੱਚੋਂ 3 ਮੈਚਾਂ 'ਚੋਂ GRD ਅਕੈਡਮੀ ਦੇ ਬੱਚਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਕਰਦੇ ਹੋਏ ਜਿੱਤ ਪ੍ਰਾਪਤ ਕੀਤੀ। ਇਸ ਦੇ ਨਾਲ ਹੀ ਟੋਰਸ ਅਕੈਡਮੀ ਨੇ 1 ਮੈਚ ਜਿੱਤ ਕੇ ਦਰਜੇ ਪ੍ਰਾਪਤ ਕੀਤੀ। ਇਸ ਅਕੈਡਮੀ ਦੇ ਪ੍ਰਮੁੱਖ ਕੋਚ ਵੱਲੋਂ ਕਿਹਾ ਗਿਆ ਕਿ ਦੋਨੋਂ ਅਕੈਡਮੀਆਂ ਮੇਰੀਆਂ ਹਨ ਔਰ ਬੱਚੇ ਮੇਰੇ ਦੁਆਰਾ ਹੀ ਤਿਆਰ ਕੀਤੇ ਗਏ ਹਨ, ਸੋ ਜਿੱਤ ਹਾਰ ਦਾ ਮਸਲਾ ਨਹੀਂ। ਗੱਲ ਇਹ ਕਿ ਤੁਹਾਡੇ ਗੇਮ ਕਿੰਨੀ, ਤੁਹਾਡੀ ਜਿਹੜਾ ਜਜ਼ਬਾ ਕਿੰਨਾ ਮਜ਼ਬੂਤ ਹੈ, ਇਸ ਨੂੰ ਪਰਖਿਆ ਜਾਂਦਾ ਹੈ। ਫਰੈਂਡਲੀ ਮੈਚ ਹੁੰਦੇ ਹਨ, ਦੋਸਤਾਨਾ ਮੈਚ ਹੁੰਦੇ ਹਨ, ਸੋ ਇਹਨਾਂ ਮੈਚਾਂ ਵਿੱਚ ਬੱਚਿਆਂ ਦੀ ਤਕਨੀਕੀ ਉੱਨਤੀ ਵੱਧਦੀ ਹੈ। ਇਸ ਵਿੱਚ ਬਹੁਤ ਸਾਰੀਆਂ ਜੋ ਕਮੀਆਂ ਪੇਸ਼ੀਆਂ, ਜੋ ਚੰਗੇ ਕੰਮ ਚੰਗੇ ਖਿਡਾਰੀ ਹੁੰਦੇ ਹਨ, ਉਹਨਾਂ ਦੀ ਚੋਣ ਵਧੀਆ ਤਰੀਕੇ ਨਾਲ ਦੇਖੀ ਜਾਂਦੀ ਹੈ, ਔਰ ਜਿਨ੍ਹਾਂ ਵਿੱਚ ਕੁਝ ਕਮਜ਼ੋਰੀਆਂ ਹੁੰਦੀਆਂ ਉਹਨਾਂ ਨੂੰ ਹੋਰ ਸਿਖਲਾਈ ਵਧੀਆ ਦੇ ਕੇ ਆਉਣ ਵਾਲੇ ਸਮੇਂ 'ਚ ਮਜ਼ਬੂਤੀ ਨਾਲ ਖੇਡਣ ਲਈ ਤਿਆਰ ਕੀਤਾ ਜਾਂਦਾ ਹੈ। ਸੋ ਆਓ ਇਸ ਵੀਡੀਓ ਦੀ 2 ਦਿਨਾਂ ਦੇ ਟੂਰਨਾਮੈਂਟ ਦੀਆਂ ਕੁਝ ਚਰਚੀਆਂ ਸਾਰੇ ਚੈਨਲ ਦੇ ਮਾਧਿਅਮ ਤੋਂ ਸਾਨੂੰ ਦਿਖਾਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਲਾਈਕ ਕਰਨਾ, ਕਮੈਂਟ ਕਰਨਾ ਨਾ ਭੁੱਲਣਾ। ਖਾਸ ਤੌਰ 'ਤੇ ਇਸ ਟੂਰਨਾਮੈਂਟ ਦੀ ਨਾਲ ਹੀ ਅਗਵਾਈ ਦਾ ਸਹਿਯੋਗ ਦਿੰਦੇ ਹੋਏ ਵਿਕਰਮ ਸ਼ਰਮਾ ਵੀ ਉਹਨਾਂ ਨਾਲ ਇਸ ਪ੍ਰੋਗਰਾਮ ਵਿੱਚ 2 ਦਿਨਾਂ ਟੂਰਨਾਮੈਂਟ ਵਿੱਚ ਹਾਜ਼ਰ ਰਹੇ। ਧੰਨਵਾਦ ਸਾਰੇ ਚੈਨਲ ਦੇ।
ਸਿਵਾ ਕੁਛ ਨਹੀਂ ਹੁੰਦਾ। ਤੁਸੀਂ ਟੋਰਸ ਅਕੈਡਮੀ ਵੱਲੋਂ ਕੋਚ ਜੇ, ਅੱਜ ਤੁਹਾਡੀ ਜਿਹੜੀ ਜੀ ਆਰ ਡੀ ਅਕੈਡਮੀ ਦੇ ਬੱਚਿਆਂ ਨੇ ਟਾਸ ਦਿੱਤਾ ਔਰ ਉਹਨਾਂ ਨੇ ਉਹਦੇ ਬਾਅਦ ਬੈਟਿੰਗ ਕੀਤੀ ਆ ਅਤੇ ਤੁਹਾਡੀ ਤਾਂ ਬੋਲਿੰਗ ਰਹੀ ਅਤੇ ਟੀਮ ਤੁਹਾਡੀ ਜਿਹੜੀ ਵਿਨਰ ਤਾਂ ਜਿਹੀ ਹੋਈ, ਚਲੋ ਵਧੀਆ ਪ੍ਰਦਰਸ਼ਨ ਰਿਹਾ, ਕੀ ਕਹਿਣਾ ਚਾਹੋਗੇ? ਸਰ ਬਹੁਤ ਵਧੀਆ ਬੱਚੇ ਖੇਲੇ ਨੇ ਸਰ, ਅਕੈਡਮੀ ਜੀ ਆਰ ਡੀ ਦੇ ਬਹੁਤ ਵਧੀਆ ਖੇਲੇ ਨੇ ਬੱਚਿਆਂ ਨੇ, ਚਲੋ ਮਹੀਨਾ ਪ੍ਰੈਕਟਿਸ ਕੀਤੀ ਨੇ ਫਿਰ ਵੀ ਬਹੁਤ ਵਧੀਆ, ਸਾਡੇ ਬੱਚੇ ਹਲੇ ਫਰੈਸ਼ਰ ਵੀ ਨੇ, ਬੈਟਿੰਗ ਚਲੋ ਹਲੇ ਕਰਨਗੇ, ਹੁਣ ਬੱਚਿਆਂ ਨੂੰ ਮੈਚ ਖਿਲਾਵਾਂਗੇ, ਜਿੰਨੇ ਬੱਚੇ ਮੈਚ ਖਿਲਾਵਾਂਗੇ ਉਹਨਾਂ ਸਾਡੇ ਲਈ ਬੈਟਰ ਰਹੇਗਾ। ਹੁਣ ਟੋਰਸ ਦੀ ਅਕੈਡਮੀ ਦੇ ਬੱਚੇ ਆ, ਹੁਣ ਬੱਚਿਆਂ ਨੇ ਪ੍ਰਦਰਸ਼ਨ ਕਰਾਉਣਾ ਬਹੁਤ ਵਧੀਆ, ਬੱਚਿਆਂ ਨੂੰ ਮੈਚ ਖਿਲਾਵਾਂਗੇ ਬੱਚੇ ਅੱਗੇ ਜਾਣਗੇ। ਹੁਣ ਇਹਨਾਂ ਨੇ ਫਰੈਸ਼ ਨੇ ਪਹਿਲਾ ਮੈਚ ਖੇਲਿਆ ਵਿਨ ਕੀਤੀ, ਹੁਣ ਅਗਲਾ ਮੈਚ ਇਹ ਕਰਨਗੇ ਇਹ ਵਿਨ ਕਰਨਗੇ, ਹੁਣ ਬੱਚਿਆਂ ਨੂੰ ਕੌਨਫੀਡੈਂਸ ਆਏਗਾ, ਬੱਚੇ ਖੇਲਣਗੇ, ਲੋਜ਼ ਹੋਣਾ ਬਹੁਤ ਵਧੀਆ, ਲੋਜ਼ ਹੋਣਗੇ ਅਤੇ ਅੱਗੇ ਹੋਣਗੇ, ਸਿੱਖਣਾ ਜ਼ਰੂਰੀ, ਸਿੱਖਣਾ ਬਹੁਤ ਜ਼ਰੂਰੀ ਆ। ਹੁਣ ਮੈਂ ਜਸਪਾਲ ਜੀ ਹੋਰ ਗੱਲ ਦੱਸਾਂ, ਅੱਜ ਤੁਸੀਂ ਮੈਚ ਵੇਖਿਆ ਜੀ ਆਰ ਡੀ ਔਰ ਟੋਰਸ ਦੋਨੋਂ ਅਕੈਡਮੀ ਮੇਰੀਆਂ, ਇਹ ਮੈਚ ਵੇਖੋ ਕਿੰਨਾ ਮੈਚ ਫਸਿਆ, ਹਾਂਜੀ ਫਸਿਆ, ਇਹ ਮੈਚ ਕਦੀ ਪੂਰੀ ਫਾਈਟ ਹੋਈ ਮੈਚ ਦੀ, ਅਤੇ ਮੈਚ ਦੇ ਬੱਚਿਆਂ ਨੂੰ ਵੀ ਪਤਾ ਲੱਗਾ ਵੀ ਮੈਚ ਕਿੱਦਾਂ ਖੇਡਣਾ, ਮੈਚ ਪੂਰਾ ਦੇਖੋ ਹਾਰ ਜਿੱਤੇ ਹੁੰਦੀ ਰਹਿੰਦੀ ਹੈ, ਅੱਜ ਮੈਚ ਵੇਖੋ ਕਿੰਨਾ ਫਸਿਆ ਵਾ ਕਿ ਜਿੱਦਾਂ ਇਹ ਉਤਲੀਆਂ ਟੀਮਾਂ ਦਾ ਮੈਚ ਫਸ ਗਏ। ਬਿਲਕੁਲ ਸਰ, ਦੋਨੇ ਬੋਲਾਂ 'ਚ ਉਨੇ ਰਨ ਦੇਖੋ ਕਿੱਦਾਂ ਕਿੰਨਾ ਵਧੀਆ ਮੈਚ ਫਸਿਆ, ਔਰ ਦੋਨਾਂ ਵਿੱਚ ਤੁਹਾਡੀ ਤਿਆਰੀ ਜਿਹੜੀ ਨਾ ਬੱਚਿਆਂ ਵਿੱਚ ਨਜ਼ਰ ਆ ਰਹੀ ਸੀ ਸਰ, ਇਹ ਤਾਂ ਸਾਨੂੰ ਆਪਾਂ ਤਾਂ ਤੁਹਾਨੂੰ ਪਤਾ ਆਪਾਂ ਤਾਂ ਮਿਹਨਤ ਕਰ ਆ ਰਹੇ ਹਾਂ ਅਤੇ ਮਿਹਨਤ ਕਰਨੀ ਹੈ ਅਤੇ ਮਿਹਨਤ ਆਪਾਂ ਕਰਾਉਣੀ। ਬਹੁਤ ਵਧੀਆ ਜੀ ਸਰ, ਥੈਂਕ ਯੂ ਜੀ, ਥੈਂਕ ਯੂ ਜੀ। ਹਾਂਜੀ ਕੋਚ ਸਾਹਿਬ, ਅੱਜ 2 ਦਿਨ ਹੋ ਗਏ ਲਗਾਤਾਰ ਤੁਹਾਡੀ ਟੋਸਟ ਅਕੈਡਮੀ ਵਿੱਚ ਜੋ ਮੈਚ ਚੱਲ ਰਹੇ ਨੇ ਬੱਚਿਆਂ ਦੇ, ਔਰ 2 ਮੈਚਾਂ ਦੌਰਾਨ ਅੱਜ ਦੂਸਰਾ ਮੈਚ ਸੀ ਜਿਹੜਾ ਕਿ ਜੀ ਆਰ ਡੀ ਅਕੈਡਮੀ ਨੇ ਵਿਨ ਰਹੀ ਆ ਟੀਮ, ਸੋ ਦੋਨੋਂ ਅਕੈਡਮੀਆਂ ਤੋਂ ਤੁਹਾਡੀਆਂ ਵਾ ਵਿਕਰਮ ਜੀ ਲਗਾਤਾਰ ਇੱਥੇ, ਉਹ ਵੀ ਬੜੀ ਆਪਣੀਆਂ ਸੇਵਾ ਨਿਭਾ ਰਹੇ ਟੂਰਿਸਟ 'ਚ, ਸੋ ਤੁਸੀਂ ਵੀ ਨਿਭਾ ਰਹੇ ਜੇ ਸਰ, ਇਹ ਜਿਹੜੇ 2 ਮੈਚ ਹੋਏ ਆ ਇਹਨਾਂ ਦਾ ਕੀ ਤੁਸੀਂ ਕੱਢੋਗੇ? ਜੀ ਇਹ ਮੈਚ ਦੇਖੋ ਇਹਨਾਂ ਨੂੰ ਬੱਚਿਆਂ ਨੂੰ, ਉਹ ਮੇਰੀ ਨਵੀਂ ਅਕੈਡਮੀ ਆ ਅਤੇ ਮੇਰੇ ਕੋਲ 1 ਮਹੀਨਾ ਸਿੱਖਿਆ ਬੱਚਿਆਂ, ਤੁਸੀਂ ਅੱਜ ਦੋਨਾਂ ਦਾ ਮੈਚ ਵੇਖ ਲਓ ਕਿੰਨਾ ਮੈਚ ਫਸਵਾਂ ਹੈ, ਇਹ ਪ੍ਰੈਕਟਿਸ ਦੇ ਦੌਰਾਨ ਜਿਹਨਾਂ ਨੂੰ ਮੈਂ ਚੰਗਾ ਕੁਛ ਕਰਾ ਰਿਹਾ ਅਤੇ ਮੈਚ ਇੰਨਾ ਹੋਇਆ, ਨਹੀਂ ਤਾਂ ਮੈਚ ਇਹ ਵਨ ਸਾਈਡਡ ਹੋ ਜਾਣਾ, ਠੀਕ ਹੈ। ਇਹਨਾਂ ਨੂੰ ਮੈਂ ਦੋਨਾਂ ਨੂੰ ਬੈਸਟ ਕਰਾ ਰਿਹਾ ਕਿ ਦੋਨੋਂ ਟੀਮਾਂ ਮੇਰੀਆਂ, ਦੋਨੋਂ ਟੀਮਾਂ ਦੇਖੋ ਕਿੰਨੇ ਮੈਚ ਸਾਡੇ ਟਫ ਹੋ ਰਹੇ ਅਤੇ ਕਿੰਨੇ ਮੈਚ ਫਸ ਰਹੇ। ਬਿਲਕੁਲ, ਟੋਸਟ ਮੈਚ ਇੱਥੇ ਰਿਹਾ, ਲਾਈਵ ਵਿੱਚ ਵੀ ਰਿਹਾ, ਵਿਕਰਮ ਜੀ ਮੇਰੇ ਨਾਲ ਰਹੇ ਆ, ਔਰ ਅਸੀਂ ਲਾਸਟ ਟਾਈਮ 'ਤੇ ਸਟਾਰਟਿੰਗ 'ਚ ਦੇਖਿਆ ਕਿ ਉਹਨਾਂ ਦੀ ਬੈਟਿੰਗ ਜਿਹੜੀ ਆ ਜੀ ਆਰ ਅਕੈਡਮੀ ਦੀ ਬੜੀ ਵਧੀਆ ਰਹੀ, ਠੀਕ ਆ। ਉਹਦੇ ਬਾਅਦ ਫਿਰ ਉਹਨਾਂ ਨੇ ਬੈਕਅਪ ਕੀਤਾ ਟੂਰਿਸਟ ਅਕੈਡਮੀ ਦੇ ਬੱਚਿਆਂ ਨੇ, ਠੀਕ ਆ ਜੀ। ਉਹ ਲਾਸਟ ਟਾਈਮ 'ਤੇ ਅਸੀਂ ਦੇਖਿਆ ਕਿ ਮੈਚ ਬਹੁਤ ਹੀ ਜ਼ਿਆਦਾ ਇੱਕ ਟਾਈਟ ਜਿਹਾ ਹੋ ਗਿਆ, ਅਤੇ ਵਿਕਰਮ ਜੀ ਇਹਦੇ ਬਾਰੇ ਤੁਸੀਂ ਦੱਸੋ। ਸਰ ਬਹੁਤ ਵਧੀਆ ਬੱਚਿਆਂ ਨੇ ਫੀਲਡਿੰਗ, ਸਾਡਾ ਪਹਿਲਾ ਮੈਚ ਜਦੋਂ ਉਹਨਾਂ ਨੇ ਬੈਟਿੰਗ ਕੀਤੀ ਸੀ ਸਾਡੇ ਬੋਲਰ, ਚਲੋ ਸਕੋਰ ਰਨ ਪੈਂਦੇ ਨੇ, ਸਾਡੇ ਬੱਚਿਆਂ ਨੇ ਫਿਰ ਬੈਕ ਕੀਤਾ, ਬੈਕ ਨਾਲ ਬਹੁਤ ਵਧੀਆ ਬੱਚਿਆਂ ਨੇ ਕੀਤਾ ਫੀਲਡਿੰਗ ਕੀਤੀ ਬਹੁਤ ਬੈਟ। ਮੈਂ ਬੱਚਿਆਂ ਨੂੰ ਦੇਖੋ ਸਾਡੇ ਟੋਰਸ ਕਰੀਅਰ ਅਕੈਡਮੀ ਦੇ ਜਿੰਨੇ ਬੱਚੇ ਸਾਡੇ ਬਹੁਤ ਵਧੀਆ ਖੇਲੇ ਨੇ, ਠੀਕ ਹੈ। ਜੀ ਆਰ ਡੀ ਵਾਲੇ ਬੱਚੇ ਬਹੁਤ ਵਧੀਆ ਬੈਟਿੰਗ ਬਹੁਤ ਵਧੀਆ ਕੀਤੀ ਉਹਨਾਂ ਨੇ, ਉਹ ਸੀਰੀਅਸ ਖੇਲੇ, ਸਾਡੇ ਵਾਲੇ ਬੱਚਿਆਂ ਨੇ ਬੋਲਿੰਗ ਉੰਨੀ ਵਧੀਆ ਕੀਤੀ ਨੇ। ਹੁਣ ਬੱਚਿਆਂ ਦੀ ਹਾਂ ਕਿ ਕੋਈ ਬੱਚੇ ਸਾਡੇ ਨਿਊ ਬੱਚੇ ਨੇ, ਨਿਊ ਬੱਚਿਆਂ ਨੂੰ ਮੈਚ ਖਿਲਾਉਣਾ, ਫਿਰ ਵੀ ਸਾਨੂੰ ਮਾਇਨੇ ਰੱਖਦਾ ਕਿ ਸਾਡੇ ਬੱਚੇ ਨਿਊ ਬੱਚੇ ਆ, ਆਪਣਾ ਮੈਚ ਖਿਲਾਈਏ, ਜਿੰਨੇ ਖੇਲਣਗੇ ਸਾਡੇ ਬੱਚੇ ਉਨੇ ਵੱਡੇ ਉਹਨੇ ਤੇਜ਼ ਨਾਲ ਤਗੜੇ ਹੋਣਗੇ ਬੱਚੇ। ਹੁਣ ਆਪਾਂ ਇਸ ਕਰਕੇ ਕਹਿੰਦੇ ਕਿ ਬੱਚਿਆਂ ਜਿੰਨੇ ਮੈਚ ਮਿਲਣ ਕੋਲ, ਹੁਣ ਸਰ ਦੀ ਅਕੈਡਮੀ ਜੀ ਆਰ ਡੀ ਅਕੈਡਮੀ ਆ, ਸਰ ਦੇ ਬੱਚਿਆਂ ਨੇ ਵੀ ਜਿਹਨੇ ਬੋਲਿੰਗ ਕੀਤੀ ਆ ਬਹੁਤ ਵਧੀਆ ਬੋਲਿੰਗ ਕੀਤੀ ਆ, ਬਿਲਕੁਲ ਜਿਹੜੇ ਬੈਟਸਮੈਨ ਆ ਬਹੁਤ ਵਧੀਆ ਬਹੁਤ ਵਧੀਆ ਫੀਲਿੰਗ ਵੀ ਬਹੁਤ ਵਧੀਆ ਕੀਤੀ, ਹਾਂਜੀ ਫੀਲਿੰਗ ਤਾਂ ਬਹੁਤ ਵਧੀਆ ਰਹੀ ਹੈ, ਬਹੁਤ ਵਧੀਆ ਫੀਲਿੰਗ ਹੈ, ਇਸ ਕਰਕੇ ਦੋਨੇ ਅਕੈਡਮੀਆਂ ਸਰਦੀਆਂ ਬਹੁਤ ਵਧੀਆ ਚੱਲ ਰਹੀਆਂ, ਮੈਚ ਹਰ ਜਿੱਤੇ ਬਣੀ ਰਹਿੰਦੀ ਹੈ ਸਰ, ਹਾਂਜੀ ਬਿਲਕੁਲ। ਜੇ ਆਪਾਂ ਬੱਚੇ ਨੂੰ ਖਿਲਾਵਾਂਗੇ ਬੱਚਿਆਂ ਦਾ, ਅੱਜ ਦਾ ਵੇਖੋ ਮੈਚ ਵਨ ਸਾਈਡ 'ਚ ਜ਼ਿਆਦਾ ਜ਼ਿਆਦਾ ਮੈਚ ਪੂਰਾ ਫਸਵਾਂ ਮੈਚ ਹੋ ਗਿਆ, ਹਾਂਜੀ ਹਾਂਜੀ, ਲਾਸਟ ਤੱਕ ਲਾਸਟ ਓਵਰ ਤੱਕ ਮੈਚ ਗਿਆ, ਚਲੋ ਠੀਕ ਆ ਬੱਚੇ ਬਹੁਤ ਵਧੀਆ ਖੇਲੇ ਆ, ਮੈਂ ਬੱਚਿਆਂ ਨੂੰ ਸਾਰਾ ਬੈਸਟ ਓਵਰ ਕਹਿੰਦਾ, ਅੱਗੇ ਜਾ ਕੇ ਹੋਰ ਵਧੀਆ, ਠੀਕ ਹੈ। ਅੱਛਾ ਈਗੋ ਸਾਹਿਬ, ਤੁਹਾਡੀ ਜਿਹੜੀ ਅਕੈਡਮੀ ਆ, ਖਾਸ ਕਰਕੇ ਦੋਨੋਂ ਅਕੈਡਮੀਆਂ ਤੁਹਾਡੀਆਂ, ਜੀ ਆਰ ਡੀ 2 ਦਿਨ ਤੋਂ ਲਗਾਤਾਰ ਵਿਨਰ ਰਹੀ। ਸਰ ਦੇਖੋ ਜੀ
ਮੇਰਾ ਤਾਂ ਕੰਮ ਆ ਪ੍ਰੈਕਟਿਸ ਕਰਾਉਣਾ। ਠੀਕ ਹੈ। ਉਹਨਾਂ ਨੂੰ ਮੈਂ ਇੰਨੀ ਕੁ ਹਾਰਡ ਵਰਕ ਕਰਾ ਰਿਹਾ ਵਾਂ ਕਿ ਜੇ ਉਹ ਮੈਂ ਕੀਤੇ ਹੋਏ ਆ। ਠੀਕ ਹੈ ਜੀ। ਮੈਨੂੰ ਪਤਾ ਵਾ ਵੀ ਹਾਰਡ ਵਰਕ ਕਿਹਨੂੰ ਕਹਿੰਦੇ ਆ ਅਤੇ ਕਿੱਦਾਂ ਕਰਾਏ ਜਾਂਦੇ ਆ। ਹੁਣ ਮੈਂ ਜੋ ਕੀਤਾ ਉਹ ਬੱਚਿਆਂ ਨੂੰ ਕਰਾ ਰਿਹਾ ਅਤੇ ਉਹਦੇ ਰਿਜ਼ਲਟ ਤੁਹਾਡੇ ਸਾਹਮਣੇ। ਜਿਸ ਬੰਦੇ ਨੂੰ ਕ੍ਰਿਕਟ ਦਾ ਪਤਾ ਉਹ ਬੰਦਾ ਕ੍ਰਿਕਟ ਹੀ ਨੌਲੇਜ ਕਰਾਏ। ਅਤੇ ਉਹ ਸਾਹਿਬ ਹੁਣ ਦੋਨਾਂ ਅਕੈਡਮੀਆਂ ਦੇ ਬੱਚਿਆਂ ਨੂੰ ਗਾਹ ਤੁਸੀਂ ਕੀ ਜਿਹੜੀਆਂ ਕਮੀਆਂ ਨਿਕਲ ਕੇ ਆਈਆਂ ਕਿਸ ਤਰ੍ਹਾਂ ਪੂਰੀਆਂ ਕਰੋਗੇ? ਮੈਚ ਵਿੱਚ ਕਈ ਕਮੀਆਂ ਹੁੰਦੀਆਂ। ਦੇਖੋ ਇਹ ਜਿਹੜੀਆਂ ਕਮੀਆਂ ਵਾ ਇਹਨਾਂ ਨੂੰ ਮੈਂ ਮੈਚ ਦੇ ਦੌਰਾਨ ਕੁਛ ਨਹੀਂ ਕਹਿ ਰਿਹਾ। ਜਦ ਮੈਂ ਇਹਨਾਂ ਨੂੰ ਮੈਂ ਪ੍ਰੈਕਟਿਸ ਲਿਆ ਜਾਵਾਂਗਾ ਇਹਨਾਂ ਨੂੰ ਹਰ ਚੀਜ਼ ਦੱਸਾਂਗਾ ਕਿੱਥੇ ਕਿਹੜੀ ਗਲਤੀ ਕਿਹੜੇ ਕਿੰਨੇ ਕਿੱਥੇ ਕਿਹੜੀ ਕਿਹੜੀ ਕੀਤੀ ਹੈ ਉਹ ਮੈਂ ਦੁਬਾਰਾ ਇਹਨਾਂ ਰਿਪੀਟ ਗਲਤੀ ਕਰਾ ਕੇ ਇਹਨਾਂ ਨੂੰ ਠੀਕ ਕਰਾਵਾਂਗਾ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਜ਼ਿਆਦਾ ਬੈਟਰ ਹੋ ਜਾਵੇ। ਸੋ ਤੁਹਾਡਾ ਧੰਨਵਾਦ, ਅਗਲੀ ਵੀਡੀਓ ਨਾਲ ਤੁਹਾਡੇ ਨਾਲ ਜ਼ਰੂਰ ਜੁੜਾਂਗੇ। ਕਿਉਂਕਿ ਹੁਣ ਮੇਰੇ ਵਿਕਰਮ ਜੀ ਆ ਕੋਚ ਮੇਰੇ ਨਾਲ 24 ਘੰਟੇ ਰਹਿੰਦੇ ਆਉਣ ਵਾਲੇ ਟਾਈਮ 'ਚ। ਚਲੋ ਕਰਨ ਵਾਲਾ ਮਹਾਰਾਜ ਮੇਰੀ ਤੁਹਾਡੀ ਮੈਂ ਅੰਮ੍ਰਿਤਸਰ 'ਚ ਮੈਂ ਤੁਹਾਡੀ ਤੀਸਰੀ ਅਕੈਡਮੀ ਵੀ ਜਲਦੀ ਲੈ ਕੇ ਆਊਂਗਾ। ਬਹੁਤ ਬਹੁਤ ਵਧੀਆ ਜੀ, ਮੁਬਾਰਕ ਹੋਏ, ਤੁਹਾਨੂੰ ਧੰਨਵਾਦ ਜੀ। ਥੈਂਕ ਯੂ ਸਰ। ਓਕੇ।